ਲੁਧਿਆਣਾ ਐਸਟੀਐਫ ਟੀਮ ਨੇ ਇੱਕ ਹੋਰ ਵੱਡੀ ਕਾਮਯਾਬੀ ਹਾਸਲ ਕਰਦਿਆਂ ਗੁਪਤ ਸੂਚਨਾ ਦੇ ਆਧਾਰ 'ਤੇ ਲੁਧਿਆਣੇ ਦੇ ਝੂੜਪੁਰ ਰੋਡ 'ਤੇ ਸਪੈਸ਼ਲ ਨਾਕਾਬੰਦੀ ਦੌਰਾਨ ਕ੍ਰੇਟਾ ਕਾਰ ਵਿੱਚ ਸਵਾਰ ਦੋ ਵਿਅਕਤੀਆਂ ਨੂੰ ਕਾਰ ਦੀ ਸੀਟ ਦੇ ਕਵਰ ਦੀ ਜੇਬ ਵਿੱਚ ਲੁਕੋ ਕੇ ਰੱਖੀ 1 ਕਿਲੋ 30 ਗ੍ਰਾਮ ਹੈਰੋਇਨ ਬਰਾਮਦ ਕੀਤੀ। ਆਰੋਪੀਆਂ ਦੀ ਨਿਸ਼ਾਨਦੇਹੀ 'ਤੇ ਉਹਨਾਂ ਦੇ ਘਰੋਂ 320 ਗ੍ਰਾਮ ਹੈਰੋਇਨ ਅਤੇ 150 ਗ੍ਰਾਮ ਸਮੈਕ ਹੋਰ ਬਰਾਮਦ ਕੀਤੀ ਗਈ। ਇਸ ਤੋਂ ਇਲਾਵਾ ਐਸਟੀਐਫ ਟੀਮ ਆਰੋਪੀਆਂ ਪਾਸੋਂ 17.5 ਲੱਖ ਰੁਪਏ ਦੀ ਡਰੱਗ ਮਨੀ ਵੀ ਬਰਾਮਦ ਕੀਤੀ। ਮਾਮਲੇ ਦੀ ਜਾਣਕਾਰੀ ਦਿੰਦਿਆਂ ਏਸੀਪੀ ਪਵਨਜੀਤ ਚੌਧਰੀ ਨੇ ਦੱਸਿਆ ਕਿ ਆਰੋਪੀਆਂ ਦੀ ਪਹਿਚਾਣ ਅਮਿਤ ਸ਼ਰਮਾ, ਰਾਜਨ ਕੁਮਾਰ ਵਾਸੀ ਹੈਬੋਵਾਲ ਦੇ ਰੂਪ ਵਿੱਚ ਹੋਈ ਹੈ। ਆਰੋਪੀਆਂ ਦੇ ਕਰੀਬ ਕਈ ਰਿਸ਼ਤੇਦਾਰਾਂ ਦੇ ਖਿਲਾਫ਼ ਨਸ਼ਾ ਤਸਕਰੀ ਦੇ ਮਾਮਲੇ ਅਲੱਗ ਅਲੱਗ ਥਾਣਿਆਂ ਵਿੱਚ ਦਰਜ ਹਨ। ਉਹਨਾਂ ਕਿਹਾ ਕਿ ਇਕੱਲੇ ਰਾਜਨ ਦੇ ਖਿਲਾਫ਼ ਹੀ ਅੱਧਾ ਦਰਜਨ ਨਸ਼ਾ ਤਸਕਰੀ ਦੇ ਮਾਮਲੇ ਦਰਜ ਹਨ। ਲੁਧਿਆਣਾ ਤੋਂ ਪ੍ਰਦੀਪ ਭੰਡਾਰੀ। ਇੱਕ ਮੁਕੱਦਮਾ ਨੰਬਰ 59 ਕੱਲ੍ਹ ਅਸੀਂ ਮੋਹਾਲੀ ਜਿਹੜਾ ਥਾਣਾ ਸਾਡਾ ਐਸਟੀਐਫ ਦਾ ਉੱਥੇ ਦਰਜ ਕੀਤਾ ਹੈ। ਇਹਦੇ ਵਿੱਚ ਸਾਡੇ ਮਾਣਯੋਗ AIG ਸਨੇਹੀ ਸਰ ਸ਼ਰਮਾ ਸਰ ਵੱਲੋਂ ਜੋ ਡਰੱਗ ਦੇ ਖਿਲਾਫ਼ ਅਸੀਂ ਮੁਹਿੰਮ ਛੇੜੀ ਹੋਈ ਆ, ਉਹ ਅਸੀਂ ਕਰਫਿਊ ਦੇ ਦੌਰਾਨ ਵੀ ਮੁਹਿੰਮ ਨੂੰ ਤੇਜ਼ ਕੀਤਾ ਹੋਇਆ ਹੈ। ਉਹਦੇ ਦੌਰਾਨ ਕੱਲ੍ਹ ਸਾਡੇ KSC ਸੁਖਦੇਵ ਸਿੰਘ ਨੂੰ ਇੱਕ ਇਨਫੋਰਮੇਸ਼ਨ ਮੁਖਬਰੀ ਹੋਈ ਸੀਗੀ, ਜਿਹਦੇ 'ਤੇ ਸਬ ਇੰਸਪੈਕਟਰ ਗੁਰਚਰਨ ਸਿੰਘ ਨੇ ਜੱਸੀਆਂ ਰੋਡ 'ਤੇ ਦੋ ਬੰਦੇ ਅਮਿਤ ਸ਼ਰਮਾ ਅਤੇ ਰਾਜਨ ਕੁਮਾਰ ਇਹਨਾਂ ਨੂੰ ਇੱਕ ਕ੍ਰੇਟਾ ਕਾਰ ਦੇ ਸਮੇਤ ਕਾਬੂ ਕੀਤਾ ਹੈ। ਉਹ ਮੁਖਬਰੀ ਦੇ ਮੁਤਾਬਕ ਅਸੀਂ ਅੱਗੇ ਇਹਨਾਂ ਦੀ ਫਰਦਰ ਪੁੱਛਗਿੱਛ ਇਨਸਾਫ਼ ਦੇ ਤੌਰ 'ਤੇ ਇਹਨਾਂ ਕੋਲੋਂ ਸਾਨੂੰ ਹੈਰੋਇਨ ਔਰ ਸਾਨੂੰ ਡਰੱਗ ਮਨੀ ਵੀ ਮਿਲੀ ਹੈ ਇਹਨਾਂ ਦੇ ਕੋਲੋਂ। ਕਰੀਬ 1.5 ਕਿਲੋ ਗ੍ਰਾਮ ਹੈਰੋਇਨ ਅਤੇ ਇਸ ਤੋਂ ਇਲਾਵਾ 17.5 ਲੱਖ ਰੁਪਇਆ ਜਿਹੜਾ ਡਰੱਗ ਮਨੀ ਹੈ ਸਾਨੂੰ ਇਹਨਾਂ ਦੇ ਕੋਲੋਂ ਮਿਲੀ ਹੈ ਅਤੇ 150 ਗ੍ਰਾਮ ਸਮੈਕ ਵੀ ਇਹਨਾਂ ਦੇ ਕੋਲੋਂ ਅਸੀਂ ਬਰਾਮਦ ਕੀਤੀ ਹੈ। ਜਿਹੜੇ ਬੰਦੇ ਨੇ ਮੁਰਜਮ ਕਾਫੀ ਨਾਮੀ ਬੰਦੇ ਨੇ, ਇਹਨਾਂ ਦੇ ਪਰਿਵਾਰਕ ਅਤੇ ਰਿਸ਼ਤੇਦਾਰ ਉਹਨਾਂ ਦੇ ਖਿਲਾਫ਼ ਵੀ ਕਾਫੀ ਦਰਜਨਾਂ ਮੁਕੱਦਮਾ ਨੇ ਡਰੱਗ ਦੀ ਸਪਲਾਈ ਦੇ। ਇਹ ਬੜੀ ਵੱਡੀ ਕਾਮਯਾਬੀ ਸਾਨੂੰ ਮਿਲੀ ਇਸ ਕਰਫਿਊ ਦੇ ਦੌਰਾਨ। ਅਸੀਂ ਇਹਨਾਂ ਬੰਦਿਆਂ ਦਾ ਫਰਦਰ ਰਿਮਾਂਡ ਲੈ ਕੇ ਹੋਰ ਵੀ ਪੁੱਛਗਿੱਛ ਕਰਕੇ ਅਸੀਂ ਹੋਰ ਵੀ ਬਰਾਮਦਗੀ ਕਰਾਂਗੇ। ਵਧੀਆ ਕਾਮਯਾਬੀ ਸਾਨੂੰ ਮਿਲੀ ਹੈ ਇਸ ਮੁਹਿੰਮ ਦੇ ਦੌਰਾਨ, ਜਿਹਦੇ ਵਿੱਚ ਅਸੀਂ ਕਰੀਬ 1.5 ਕਿਲੋ ਹੈਰੋਇਨ ਸਮੈਕ ਪਲੱਸ 17.5 ਲੱਖ ਰੁਪਇਆ ਡਰੱਗ ਮਨੀ ਬਰਾਮਦ ਕੀਤੀ ਹੈ। ਬੜੀ ਵੱਡੀ ਕਾਮਯਾਬੀ ਮਿਲੀ ਹੈ ਸਾਨੂੰ। ਇਹ ਅਸੀਂ ਹੁਣ ਫਰਦਰ ਪੁੱਛਗਿੱਛ ਕਰਾਂਗੇ। ਹੈਰੋਇਨ ਜਿਹੜਾ ਹੈ ਇਹ ਲਿਆਉਂਦੇ ਸੀ ਦਿੱਲੀ ਤੋਂ, ਜੋ ਪੁੱਛਗਿੱਛ ਅਤੇ ਗੱਲ ਸਾਹਮਣੇ ਫਿਰ ਫਿਲਹਾਲ ਹੁਣ ਤੱਕ ਆਈ ਹੈ, ਬਾਕੀ ਅਸੀਂ ਪੁੱਛਾਂਗੇ। ਇਹ ਦੋਨੇ ਜਿਹੜਾ ਅਮਿਤ ਸ਼ਰਮਾ ਹੈਗਾ ਇਹ ਕੋਈ 37 ਸਾਲ ਦੀ ਉਮਰ ਹੈ ਜੀ, ਅਤੇ ਜਿਹੜਾ ਰਾਜਨ ਕੁਮਾਰ ਹੈ 36 ਸਾਲ ਦਾ, 36-37 ਸਾਲ ਦੇ ਨੇ ਦੋਨੇ। ਇਹ ਬੰਦੇ ਜਿਹੜੇ ਹੈ ਕਿਰਾਏ 'ਤੇ ਰਹਿੰਦੇ ਹੈ, ਮਤਲਬ ਆਪਣੇ ਕਿਰਾਏ ਦੇ ਮਕਾਨ ਵੀ ਚੇਂਜ ਕਰਦੇ ਰਹਿੰਦੇ ਨੇ ਇਹ, ਜੋ ਇਹਨਾਂ ਬਾਰੇ ਸਾਨੂੰ ਇਨਫੋਰਮੇਸ਼ਨ ਸੀਗੀ। ਇਹ ਥੋੜ੍ਹੀ ਦੇਰ ਕਿਰਾਇਆ 'ਤੇ ਆਪਣੇ ਰਹਿ ਕੇ ਆਪਣੀ ਆਹੀ ਡਰੱਗ ਸਪਲਾਈ ਕਰਦੇ ਸੀ, ਜਦੋਂ ਥੋੜ੍ਹਾ ਜਿਹਾ ਐਕਸਪੋਜ਼ ਹੋਣ ਦੀ ਕੋਸ਼ਿਸ਼ ਹੁੰਦੀ ਸੀ ਅਤੇ ਆਪਣਾ ਇਹ ਟਿਕਾਣਾ ਚੇਂਜ ਕਰ ਲੈਂਦੇ ਸੀ। ਇਹ ਬੜੀ ਦੇਰ ਦੇ, ਇਹਨਾਂ ਦੇ ਪੁਰਾਣੇ ਵੀ ਮੁਕੱਦਮੇ ਦਰਜ ਨੇ, ਜਦੋਂ ਫਿਰ ਜ਼ਮਾਨਤ 'ਤੇ ਆ ਜਾਂਦੇ ਨੇ ਫਿਰ ਲੱਗ ਜਾਂਦੇ ਨੇ, ਬਟ ਇਹਨਾਂ ਦੇ ਟਿਕਾਣੇ ਚੇਂਜ ਹੋਣ ਕਰਕੇ ਇਹਨਾਂ ਦਾ ਸੌਖਾ ਪਤਾ ਨਹੀਂ ਲੱਗਦਾ, ਬਟ ਇਹ ਬੜੀ ਵੱਡੀ ਕਾਮਯਾਬੀ ਮਿਲੀ ਹੈ ਸਾਨੂੰ ਇਹਨਾਂ ਤੋਂ।